गुड मॉर्निंग स्टूडेंट्स बेटा असि कितने रहने घर घर अपने आप में सब तो ज्यादा सुरक्षित महसूस करते हैं। भी थोड़ा पता भी क्यों करते हैं? क्योंकि अपने माता पिता के होने करके सानू इस तरह लगता है कि जो भी साढ़े कोई मुश्किल समा आएगा तो माता पिता सानू उस मुश्किल समय तो बचा लेंगे। साडे माता पिता जिन्हों की देख रेख के विचकार अं सब तो ज्यादा सुरक्षित रहते हैं। बेटे बच्चे जड़े हैं उन्होंने तो यह पता भी असी किसी चीज़ की डिमांड करनी है तो माता पिता भी अपने उस बच्चे की डिमांड को पूरा करने जी तोड़ मेहनत करते हैं। उन्होंने यही कोशिश होंगी कि साडा जिहड़ा बच्चा है असी उहदी हर इच्छा जी पूरी करिए, असी हर मनोकामना जी पूरी करिए। जड़ी चीज़ उसने सोची होती है किसी भी हद तक जाके माँ प्यो उस पूरी करने की कोशिश करते हैं। हाँ कई बार हालात यह जाते हैं भी कुछ समा लग जाता है पर फिर भी माँ प्यो की कोशिश होंगी असी अपने हर बच्चे की जी इच्छा है वो जो वो कवे उदों ही पूरी करिए। पर सानू भी वो जे हालात समझते हुए कुछ समा वेट भी कर लेनी चाहिए। कई बार मजबूरी बस हालात करके कुछ समा वो चीज़ लेट हो जाती है जड़ी तुम डिमांड की होती है तो वो वास्ते अपने माँ प्यो बेटे परेशान नहीं करना चाहिए क्योंकि उन्होंने भी मजबूरी होंगी तो कुछ समय लिए टालना तो उन्होंने सिचुएशन को समझना चाहिए तो गुस्सा नहीं होना चाहिए क्योंकि हर माँ प्यो की यही कोशिश होंगी अपने बच्चे की खुशी किसी भी तरीके पूरा किया जाए। बेटा जड़ा सा अज का पाठ है दुध ते पुत, यह जो पाठ है बेटे कहानी है बचिंत कौर जी ने लिखी हुई बेटे कहानी है। उन्होंने पंजाबी जगत में बहुत खूबसूरत कहानियां दिखाई हैं जिन्हों तो सानू हमेशा कुछ सीखने को मिलता है। बेटे ये कहानी जी है ये कार मापिया की होंगी बेपत्ती बारे दसिया भी मापिया की किमें बेकदरी होंगी है मापिया की किमें उन्होंने मतलब मजबूर कर दिता जाता है कि वो अपने मतलब अपने आप को दुख के झोंक देंगे बड़े मजबूर हो जाते हैं। बेटे ये दसाया गया भी जो बच्चे है मापे जो होंगे वो अपने जिन्ने मर्जी बच्चे हो हरेक प्यार करते हैं हरेक की डिमांड पूरी करते हैं सब कुछ उन्होंने जरूरतों पूरा करते हैं पर जो समा आता है बच्चों का माँ प्यो जरूरतों पूरा कर अपने वालों मतलब पीछे हटने की कोशिश करते हैं भी सानू मतलब उन्होंने माँ प्यो एक बोझ जहा लगना शुरू हो जाते हैं। बेटा इस कहानी के विचकार सानू बाबे बारू की कहानी है जी बाबे बारू की जिंदगी के बारे दसिया बाबा बारू जो है वो पांच पुत्रां का पिता होंगे प्यो होंगे मतलब बाबे बारू के पांच पुत्र होंगे हैं करतारा प्रीतु त्रिलोका दयाला बारहवें देश रहने वाला बेटा एक पुत्र होंगे जिसका नाम थोड़े चैप्टर के मेंशन थी। ये कहानी बेटा थोड़ी थोड़ी तुम पिक्चर एक देखी होगी बाग बार मिलती जुलती है। बेटे इस कहानी में बेटे सानू लेखका ने दसिया भी जड़ा बाबा बारू हुंदा है उसके पांच पुत्र हुंदे हैं बाबा बारू बजुर्ग हुंदा है जड़ा उहदा पहला पुत्र हुंदा बेटे उहदा पहला पुत्र है करतार जदों वो मतलब उहदे घर दे विचकार रह रहे हुंदा बाबा बारू तो तीन महीने पूरे हो जांदे बेटे तीन महीने का भी थोड़ा मैं दसदी हाँ भी ये पिछले की रीजन सीगा जो बाबे बारू की पत्नी जड़ी है वो डैथ हो जाती है मर जाती है तो जो भोग पैदा है ना संस्कार वगैरह होंगे तो आपस में घर बैठ के तीनों बच्चे जड़े है पंचो वो डिसाइड करते हैं कि तीन तीन महीने अपने पिता को असी रखा तो वो केयर करा क्योंकि हरेक बच्चे में यह होंगे भी असी ही क्यों रखिए जब जमीन जायदाद या कुछ प्रॉपर्टी होंगी है तो उन्होंने वंडना है तो सारे यही होंगे कि जो माता पिता होंगे उन्होंने भी वंड भी रखना टाइम डिवाइड कर लेते अपना तो जोड़ा करतारा होंगे वो बारी सब तो व्डा होंगे तो वो बारी सब तो पहला होंगी बेटे भी हर बच्चा तीन तीन महीने अपने फादर को रखेगा।
ਹੁਣ ਕਰਤਾਰਾ ਜਿਹੜਾ ਉਹਦਾ ਪੁੱਤਰ ਹੈ ਉਹਦੇ ਘਰ ਉਹ ਰਹਿ ਰਿਹਾ ਹੁੰਦਾ ਤੇ ਕਰਤਾਰੇ ਦੇ ਘਰ ਦੇ ਵਿੱਚ ਬਾਬੇ ਬਾਰੂ ਦਾ ਬੇਟੇ ਬਹੁਤ ਮਨ ਲੱਗਦਾ ਹੈ। ਉਹ ਬਾਬੇ ਬਾਰੂ ਨੂੰ ਪਤਾ ਲੱਗਦਾ ਕਿ ਹੁਣ 3 ਮਹੀਨੇ ਤਾਂ ਹੋਣ ਵਾਲੇ ਹੈ ਖਤਮ ਅਤੇ ਬਾਬਾ ਬਾਰੂ ਦਾ ਮਨ ਬਿਲਕੁਲ ਨਹੀਂ ਕਰਦਾ ਉਹਦੇ ਉੱਥੋਂ ਜਾਣ ਨੂੰ ਕਿਉਂਕਿ ਬਾਬੇ ਬਾਰੂ ਦਾ ਇੱਕ ਜਿਹੜਾ ਭਰਾ ਹੁੰਦਾ ਉਹ ਛੋਟਾ ਭਰਾ ਜਿਹੜਾ ਹੁੰਦਾ ਉਹਦਾ ਉਹ ਉਹਦੇ ਘਰ ਦੇ ਨਾਲ ਰਹਿੰਦਾ ਹੁੰਦਾ ਕਰਤਾਰੇ ਦੇ ਅਤੇ ਇਸ ਕਰਕੇ ਉਹ ਉਹਦੇ ਨਾਲ ਆਪਣਾ ਦੁੱਖ ਸੁੱਖ ਕਰ ਲੈਂਦਾ। ਇਸ ਕਰਕੇ ਸਭ ਤੋਂ ਜ਼ਿਆਦਾ ਜਿਹੜਾ ਦਿਲ ਹੈ ਉਹਦਾ ਕਰਤਾਰੇ ਦੇ ਘਰ ਹੀ ਲੱਗਦਾ ਬਾਬੇ ਬਾਰੂ ਦਾ। ਪਰ ਜਦੋਂ 3 ਮਹੀਨੇ ਕੰਪਲੀਟ ਹੋਣ ਵਾਲੇ ਹੁੰਦੇ ਆ ਪੂਰੇ ਹੋਣ ਵਾਲੇ ਹੁੰਦੇ ਆ ਬੇਟਾ ਤਾਂ ਜਿਹੜੀ ਉਹਦੀ ਪਤਨੀ ਹੈ ਉਹ ਕਹਿੰਦੀ ਹੈ ਵੀ ਹੁਣ ਤੂੰ ਅਗਲੇ ਘਰ ਜਾ ਆਪਣੇ ਪਤੀ ਨੂੰ ਕਹਿ ਦਿੰਦੀ ਵੀ ਹੁਣ ਇਹਨੂੰ ਅਗਲੇ ਲੜਕੇ ਦੇ ਘਰ ਭੇਜੋ ਜਿਹਦੀ ਵਾਹੀ ਹੈ। ਤਾਂ ਫਿਰ ਪ੍ਰੀਤੂ ਦੀ ਵਾਹੀ ਹੁੰਦੀ ਬੇਟੇ ਪ੍ਰੀਤੂ ਦੀ ਜਿਹੜੀ ਪਤਨੀ ਹੈ ਉਹ ਬੰਦ ਹੁੰਦੀ ਹੈ ਉਹ ਉਹਨਾਂ ਦੇ ਘਰ ਚਲਾ ਜਾਂਦਾ। ਵੈਸੇ ਉਹਦਾ ਮਨ ਨਹੀਂ ਹੁੰਦਾ ਪਰ ਮਜ਼ਬੂਰੀ ਬਸ ਉਹਨਾਂ ਨੂੰ ਜਾਣਾ ਪੈਂਦਾ। ਉਹਦੇ ਘਰ ਚਲੇ ਜਦੋਂ ਚਲੇ ਜਾਂਦੇ ਆ ਜਿਹੜੀ ਬੰਦ ਹੈ ਉਹਦਾ ਧਿਆਨ ਵੀ ਰੱਖਦੀ ਹੈ ਹਫ਼ਤੇ 'ਚ 1-2 ਵਾਰੀ ਉਹਦੇ ਕੱਪੜੇ ਵੀ ਧੋ ਦਿੰਦੀ ਹੈ ਅਤੇ ਖਾਣ ਪੀਣ ਦਾ ਵੀ ਧਿਆਨ ਰੱਖਦੀ ਹੈ ਅਤੇ ਆਪਣੇ ਬੱਚਿਆਂ ਨੂੰ ਇਹ ਵੀ ਸਮਝਾਉਂਦੀ ਹੈ ਵੀ ਸੇਵਾ ਕਰਨੀ ਚਾਹੀਦੀ ਹੈ ਬਜ਼ੁਰਗਾਂ ਦੀ ਵੱਡਿਆਂ ਦੀ। ਬੇਟੇ ਹੁਣ ਜਦੋਂ ਟਾਈਮ ਜਦੋਂ ਬੀਤਣ ਲੱਗ ਜਾਂਦਾ ਤਾਂ ਉਹਦੇ ਮਨ ਵਿਚਕਾਰ ਵੀ ਇਹ ਹੁੰਦਾ ਵੀ ਹੁਣ ਬਾਬਾ ਬਾਰੂ ਜਿਹੜਾ ਉਹ ਅਗਲੇ ਘਰ ਜਾਵੇ ਤਾਂ ਕੀ ਹੁੰਦਾ ਉਹ ਆਪ ਤਾਂ ਸੇਵਾ ਕਰਦੀ ਹੈ ਬੱਚਿਆਂ ਨੂੰ ਵੀ ਸਮਝਾਉਂਦੀ ਹੈ ਪਰ ਜਿਹੜਾ ਪ੍ਰੀਤੂ ਹੁੰਦਾ ਉਹ ਸ਼ਰਾਬੀ ਹੁੰਦਾ ਉਹਨੂੰ ਸ਼ਰਾਬ ਪੀਣ ਦੀ ਆਦਤ ਹੁੰਦੀ ਹੈ ਉਹ ਮਤਲਬ ਸਭ ਨੂੰ ਹਵਾ ਤਵਾ ਜਿਹਾ ਬੋਲਦਾ ਅਤੇ ਬਾਬੇ ਬਾਰੂ ਨੂੰ ਵੀ ਬਹੁਤ ਬੁਰਾ ਭੱਲਾ ਕਹਿੰਦਾ ਵੀ ਕਦੋਂ ਤੱਕ ਤੂੰ ਮੰਜੀਆਂ ਤੋੜੇਗਾ ਵੀ ਹੁਣ ਬਸ ਜਾ ਹੁਣ ਤੂੰ ਖਤਮ ਜਾ। ਹੁਣ ਬਾਬੇ ਬਾਰੂ ਦਾ ਮਨ ਬੜਾ ਉਦਾਸ ਹੁੰਦਾ ਕਿਉਂਕਿ ਉਹਦਾ ਬਸ ਨਹੀਂ ਚੱਲ ਸਕਦਾ। ਇਸ ਕਰਕੇ ਸਭ ਕੁਝ ਬੇਟੇ ਚੁੱਪ ਚਾਪ ਸੁਣਦਾ ਰਹਿੰਦਾ। ਕਈ ਵਾਰੀ ਬੇਟੇ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਵੀ ਮਾਂ ਪਿਆਂ ਨੂੰ ਬੜਾ ਕੁਝ ਸਹਿਣਾ ਪੈਂਦਾ। ਇਹ ਸਾਰੀ ਸਿਚੁਏਸ਼ਨ ਇਹਦੇ ਵਿੱਚ ਸਟੋਰੀ ਵਿੱਚ ਦੱਸੀ ਹੈ। ਫਿਰ ਉਸ ਤੋਂ ਬਾਅਦ ਅਗਲਾ ਪੁੱਤਰ ਦੀ ਵਾਰੀ ਆਉਂਦੀ ਹੈ ਜਿਹੜਾ ਤਿਲੋਕਾ ਹੈ। ਤਿਲੋਕੇ ਦੀ ਜਿਹੜੀ ਤਿਲੋਕੇ ਦੀ ਜਿਹੜੀ ਸੈਲਰੀ ਹੈ ਉਹ 150 ਰੁਪਏ ਹੁੰਦੀ ਹੈ 150 ਰੁਪੀਸ ਠੀਕ ਹੈ। ਅਤੇ ਤਿਲੋਕੇ ਦੀ ਪਤਨੀ ਵੀ ਬਾਬੇ ਬਾਰੂ ਦਾ ਧਿਆਨ ਰੱਖਦੀ ਹੈ ਬੱਚੇ ਵੀ ਧਿਆਨ ਰੱਖਦੇ ਹੈ ਪਰ ਉਹ ਮਤਲਬ ਜਿਹੜਾ ਉਹਦੀ ਨੇਚਰ ਹੁੰਦੀ ਹੈ ਉਹ ਉਹਦੇ ਸਾਹਮਣੇ ਧਿਆਨ ਰੱਖਦੀ ਹੈ ਆਪਣੇ ਪਤੀ ਦੇ ਸਾਹਮਣੇ ਆਪਣੇ ਹਸਬੈਂਡ ਦੇ ਸਾਹਮਣੇ ਆਪਣੇ ਸਹੁਰੇ ਦਾ ਮਤਲਬ ਬਾਬੇ ਬਾਰੂ ਦਾ ਧਿਆਨ ਰੱਖਦੀ ਹੈ ਅਤੇ ਉਹਨੂੰ ਮਤਲਬ ਕਹਿੰਦੀ ਰਹਿੰਦੀ ਹੈ ਵੀ ਤੂੰ ਕਿਹੜਾ ਸਾਨੂੰ ਜ਼ਮੀਨ ਜਦਾ ਦਿੱਤੀ ਹੈ ਉਹਦੇ ਸਾਹਮਣੇ ਧਿਆਨ ਰੱਖਦੇ ਉਹਦੇ ਡਰ ਤੋਂ ਆਪਣੇ ਪਤੀ ਦੇ ਡਰ ਤੋਂ ਉਸਦੇ ਪਿਤਾ ਦਾ ਧਿਆਨ ਰੱਖਦੀ ਹੈ ਅਤੇ ਬਾਰ ਬਾਰ ਉਹਨੂੰ ਤਾਨੇ ਪੈਣੇ ਵੀ ਦਿੰਦੀ ਰਹਿੰਦੀ ਹੈ। ਇਸ ਤਰ੍ਹਾਂ ਹੀ ਬੇਟੇ ਸਮਾਂ ਬੀਤਦਾ ਹੁੰਦਾ ਅਗਲੇ 3 ਮਹੀਨੇ ਦੀ ਵਾਰੀ ਆਉਂਦੀ ਹੈ ਧਿਆਨ ਦੇ ਬੜਾ ਮਹਿਸੂਸ ਹੁੰਦਾ ਹੈ ਵੀ ਜਦੋਂ ਬੱਚਿਆਂ ਨੂੰ ਮਾਪੇ ਪਾਲਦੇ ਆ ਤਾਂ ਕਿੰਨੀਆਂ ਰੀਝਾਂ ਦੇ ਨਾਲ ਬੇਟੇ ਪਾਲਦੇ ਆ। ਇਸ ਤਰ੍ਹਾਂ ਸਾਰਿਆਂ ਦੀ ਵਾਰੀ ਆਉਂਦੀ ਰਹਿੰਦੀ ਹੈ ਅਤੇ ਜਦੋਂ ਸ਼ੁਰੂਆਤ ਦੇ ਦਿਨਾਂ 'ਚ ਤਾਂ ਬਹੁਤ ਧਿਆਨ ਰੱਖਦੇ ਸਾਰੇ ਅਤੇ ਬਾਅਦ ਵਿੱਚ ਘਰ ਜਿਵੇਂ ਜਿਵੇਂ ਸਮਾਂ ਬੀਤਦਾ ਰਹਿੰਦਾ ਉਸਦੀ ਜਿਹੜੀ ਕੇਅਰ ਹੈ ਬੇਟੇ ਉਹ ਘਟਦੀ ਜਾਂਦੀ ਹੈ ਬਾਬੇ ਬਾਰੂ ਦੀ। ਉਹ ਬੜਾ ਉਦਾਸ ਹੁੰਦਾ। ਹੁਣ ਇੱਕ ਪੁੱਤ ਜਿਹੜਾ ਉਹਦਾ ਬਾਹਰ ਰਹਿ ਰਿਹਾ ਹੁੰਦਾ ਬਾਹਰਲੇ ਦੇਸ਼ ਰਹਿੰਦਾ ਅਤੇ ਵਿੱਚ ਬੇਟੇ ਤੁਹਾਡੇ ਉਹਦਾ ਨਾਮ ਵੀ ਨਹੀਂ ਦੱਸਿਆ ਬਸ ਬਾਹਰਲੇ ਦੇਸ਼ ਵਾਲਾ ਪੁੱਤ ਹੈ। ਇਹਦੇ ਵਿੱਚ ਦੱਸਿਆ ਵੀ ਜਦੋਂ ਉਹ ਵੀ ਮਤਲਬ ਆਪਣੇ ਦਿਆਲੇ ਪੁੱਤ ਦੇ ਕੋਲ ਚਲਾ ਜਾਂਦਾ ਅਤੇ ਦਿਆਲੇ ਦੇ ਘਰ ਦਾ ਵੀ ਬੇਟੇ ਇਸ ਤਰ੍ਹਾਂ ਹੀ ਹਾਲ ਹੁੰਦਾ। ਸਾਰੇ ਵਾਰੀ ਵਾਰੀ ਸੇਵਾ ਵੀ ਕਰਦੇ ਆ ਇੰਨੀ ਵੀ ਨਹੀਂ ਕਰਦੇ ਪਰ ਸਭ ਦੀ ਐਕਚੁਅਲ ਵਿੱਚ ਜਿਹੜੀ ਲਾਲਚ ਹੁੰਦੀ ਹੈ ਉਹ ਹੁੰਦੀ ਹੈ ਉਹਦੀ ਜ਼ਮੀਨ ਜਗ੍ਹਾ ਦਿਆਲਾ ਜਿਹੜਾ ਹੈ ਉਹ ਉਹਦੇ ਮਤਲਬ ਕੇਅਰ ਕਰਦਾ ਹੁੰਦਾ ਜਿਹੜੀ ਜ਼ਮੀਨ ਜਦਾਦ ਉਹਦੀ ਤਾਂ ਉਹਦੇ ਮਨ ਦੇ ਵਿਚਕਾਰ ਇਹ ਹੁੰਦਾ ਵੀ ਮੈਂ ਜਿਹੜਾ ਤਿਲੋਕੇ ਨੂੰ ਜਿਹੜਾ ਬਾਬਾ ਬਾਰੂ ਹੈ ਉਹ ਕਹਿੰਦਾ ਵੀ ਬਾਕੀ ਸਾਰੇ ਆਪਣੇ ਘਰ ਸੈਟਲ ਹੈ ਅਤੇ ਮੈਂ ਤਿਲੋਕੇ ਨੂੰ ਕਹਿੰਦੇ ਵੀ ਆਪਣੀ ਜ਼ਮੀਨ ਜਦਾਦ ਵਿੱਚੋਂ ਹਿੱਸਾ ਦੇ ਦਾਂਗਾ ਪਰ ਫਿਰ ਸੋਚਦਾ ਵੀ ਜਿਹੜਾ ਦਿਆਲਾ ਉਹ ਤਾਂ ਪਰੇਸ਼ਾਨ ਕਰੇਗਾ ਵੀ ਦੇਖ ਰੇਖ ਤਾਂ ਮੈਂ ਕਰਦਾ ਉਹ ਤਾਂ ਕਿਸੇ ਵੀ ਟਾਈਮ ਬੈਠ ਕੇ ਉਧਰੇ ਵੀ ਅੰਗੂਠਾ ਉਸ ਤੋਂ ਲੱਗਣਾ ਸਕਦਾ ਬੜਾ ਮਹਿਸੂਸ ਕਰਦਾ ਅਤੇ ਫਿਰ ਉਹਨੂੰ ਦਿਆਲੇ ਦੇ ਘਰ ਜਦੋਂ ਜਾਂਦਾ ਫਿਰ ਉਹ ਆਪਣੇ ਮਨ ਵਿੱਚ ਉਹਦੇ ਮਨ ਦੇ ਵਿੱਚ ਇੱਕ ਖੁਸ਼ੀ ਪੈਦਾ ਹੋ ਜਾਂਦੀ ਹੈ ਵੀ ਹੁਣ ਮੈਂ ਦਿਆਲੇ ਦੇ ਘਰ ਜਾ ਰਿਹਾ। ਇਸ ਤੋਂ ਬਾਅਦ ਫਿਰ ਕਰਤਾਰੇ ਦੇ ਘਰ ਦੀ ਵਾਰੀ ਹੈ ਮਤਲਬ ਸਭ ਤੋਂ ਪਹਿਲੇ ਵਾਲੇ ਜਿਹੜੇ ਪੁੱਤਰ ਦੀ ਜਿਹਦੇ ਘਰ ਉਹ ਸਟਾਰਟਿੰਗ ਦੇ ਉੱਤੇ ਰਹਿ ਰਿਹਾ ਹੁੰਦਾ ਬੜਾ ਮਹਿਸੂਸ ਕਰਦਾ ਪਰ ਦਿਆਲੇ ਦੇ ਘਰ ਜਾਣ ਦੀ ਖੁਸ਼ੀ ਹੁੰਦੀ ਹੈ ਕਿਉਂਕਿ ਦਿਆਲੇ ਦੇ ਘਰ ਦੇ ਨਾਲ ਉਹਦਾ ਆਪਣਾ ਭਰਾ ਰਹਿ ਰਿਹਾ ਹੁੰਦਾ ਜਿਹਦਾ ਕਿ ਇੱਕ ਲੋਟਾ ਪੁੱਤਰ ਹੁੰਦਾ ਜਿਹੜਾ ਉਹਦਾ ਬਹੁਤ ਧਿਆਨ ਰੱਖਦਾ। ਉਹ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਆਪਣੇ ਭਰਾ ਦੇ ਨਾਲ ਕਰਦਾ ਉੱਥੇ ਜਾ ਕੇ ਤਾਂ ਹੀ ਉਹਦਾ ਬੇਟਾ ਉੱਥੇ ਮਨ ਲੱਗਦਾ। ਹੁਣ ਬੇਟਾ ਇਸ ਕਹਾਣੀ ਦੇ ਵਿਚਕਾਰ ਸਾਨੂੰ ਜਿਹੜੀ ਲੇਖਕ ਹੈ ਉਹਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ
ਉਹ ਸੋਚਦਾ ਵੀ ਦੁੱਧ ਤੇ ਵੀ ਪੁੱਤ ਨੂੰ ਨਾ ਫਿੱਟਦਿਆਂ ਦੇਰ ਨਹੀਂ ਲੱਗਦੀ ਕਿਉਂਕਿ ਜਦੋਂ ਉਹ ਆਪਣਾ ਮਤਲਬ ਜਦੋਂ ਪੁਰਾਣੀਆਂ ਯਾਦਾਂ ਉਹਦੇ ਮਨ ਦੇ ਵਿਚਕਾਰ ਆਉਂਦੀਆਂ ਤਾਂ ਉਹਨੂੰ ਆਪਣੀ ਪਤਨੀ ਦੀਆਂ ਗੱਲਾਂ ਯਾਦ ਆਉਂਦੀਆਂ ਵੀ ਜਿੰਨੇ ਪੁੱਤ ਹੋਣਗੇ ਅਸੀਂ ਉਨੇ ਹੀ ਸੌਖੇ ਹੋਵਾਂਗੇ। ਅੱਗੇ ਲੋਕਾਂ ਦੇ ਵਿਚਾਰ ਇਹ ਹੁੰਦੇ ਸੀ ਵੀ ਜਿੰਨੇ ਜ਼ਿਆਦਾ ਪੁੱਤ ਹੋਣਗੇ ਉਨੇ ਹੀ ਕੰਮ ਕਾਰ ਵਿਚਕਾਰ ਹੈਲਪ ਹੋਏਗੀ ਅਤੇ ਉਨੀ ਜ਼ਿਆਦਾ ਅਮੀਰੀ ਆਏਗੀ। ਫਿਰ ਉਹ ਆਪਣੇ ਮਨ ਦੇ ਵਿਚਕਾਰ ਸੋਚਦਾ ਹੋਇਆ ਪਰੇਸ਼ਾਨ ਹੁੰਦਾ, ਆਪਣਾ ਦਿਲ ਭਰਦਾ ਹੋਇਆ ਸੋਚਦਾ ਵੀ ਤੂੰ ਤਾਂ ਮੇਰੇ ਨਾਲ ਕੀ ਗੱਲਾਂ ਕਰਦੀ ਸੀ ਵੀ ਜਿੰਨੇ ਜ਼ਿਆਦਾ ਪੁੱਤ ਹੋਣਗੇ ਮੈਂ ਉਨਾ ਸੌਖਾ ਹੋ ਜਾਵਾਂਗਾ, ਪਰ ਮੈਂ ਅੱਜ ਬਹੁਤ ਪਰੇਸ਼ਾਨ ਹਾਂ ਕਿਉਂਕਿ ਕੋਈ ਵੀ ਬੱਚਾ ਉਸਨੂੰ ਸਹੀ ਢੰਗ ਦੇ ਨਾਲ ਦਿਲੋਂ ਨਹੀਂ ਸੀ ਰੱਖ ਰਿਹਾ। ਕੋਈ ਕਿਸੇ ਲਾਲਚ ਵਾਸਤੇ ਰੱਖ ਰਿਹਾ ਸੀ, ਕੋਈ ਸਿਰਫ ਜ਼ਿੰਮੇਵਾਰੀ ਪੂਰੀ ਕਰਨ ਲਈ ਰੱਖ ਰਿਹਾ ਸੀ। ਤਾਂ ਬੇਟਾ ਮਤਲਬ ਇਹਦੇ ਵਿੱਚ ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਵੀ ਜਿਹੜੇ ਮਾਂ ਪਿਓ ਹੁੰਦੇ ਉਹ ਤਾਂ ਬੱਚਿਆਂ ਨੂੰ ਕਿੰਨੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਵੀ ਬੱਚੇ ਹੁੰਦੇ ਸੀ ਤਾਂ ਕਿੰਨੇ ਵਧੀਆ ਤਰੀਕੇ ਨਾਲ ਉਹਨਾਂ ਦੀ ਕੇਅਰ ਕਰਦੇ ਹੁੰਦੇ ਸੀ ਅਤੇ ਜਦੋਂ ਬੱਚਿਆਂ ਨੂੰ ਮਾਪੇ ਰੱਖਣੇ ਪੈਂਦੇ ਆ ਤਾਂ ਸਾਨੂੰ ਇੱਕ ਤਰ੍ਹਾਂ ਦਾ ਬੋਝ ਲੱਗਣਾ ਸ਼ੁਰੂ ਹੋ ਜਾਂਦਾ। ਬੇਟਾ ਸਾਨੂੰ ਇਸ ਨਾਲ ਇਹ ਵੀ ਸਬਕ ਮਿਲਦਾ ਵੀ ਜੇ ਅੱਜ ਅਸੀਂ ਆਪਣੇ ਮਾਪਿਆਂ ਨੂੰ ਬੋਝ ਸਮਝ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਬਾਅਦ ਸਾਡੇ ਬੱਚੇ ਵੀ ਸਾਨੂੰ ਬੋਝ ਹੀ ਸਮਝਣਗੇ ਕਿਉਂਕਿ ਜਿੱਦਾਂ ਦਾ ਅਸੀਂ ਬੀਜਾਂਗੇ ਬੇਟੇ ਉਸ ਤਰ੍ਹਾਂ ਦਾ ਹੀ ਅਸੀਂ ਕੱਟਾਂਗੇ ਵੀ, ਠੀਕ ਹੈ ਨਾ। ਤਾਂ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਮਾਪਿਆਂ ਦੀ ਕੇਅਰ ਕਰੀਏ, ਉਹਨਾਂ ਦੀ ਦੇਖਭਾਲ ਕਰੀਏ, ਉਹਨਾਂ ਦੀ ਸੇਵਾ ਬਿਨਾਂ ਕਿਸੇ ਲਾਲਚ ਤੋਂ ਕਰੀਏ। ਆਪਾਂ ਦੇਖਦੇ ਹਾਂ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਆਪਣੇ ਮਾਪਿਆਂ ਨੂੰ ਸੜਕਾਂ 'ਤੇ ਰੁਲਣ ਵਾਸਤੇ ਛੋੜ ਦਿੰਦੇ ਆ, ਬਿਰਧ ਆਸ਼ਰਮਾਂ ਦੇ ਵਿੱਚ ਬੇਟੇ ਛੋੜ ਦਿੰਦੇ ਆ। ਅਸੀਂ ਕਹਿੰਦੇ ਹਾਂ ਵੀ ਜੇਕਰ ਪਰਮਾਤਮਾ ਨੂੰ ਧਿਆਨ ਹੈ ਨਾ ਤਾਂ ਸਭ ਤੋਂ ਪਹਿਲਾਂ ਆਪਣੇ ਮਾਪਿਆਂ ਦੀ ਸੇਵਾ ਕਰਨੀ ਸਿੱਖੋ। ਜਿਸ ਵਿਅਕਤੀ ਨੇ ਆਪਣੇ ਮਾਪਿਆਂ ਦੀ ਸੇਵਾ ਕਰ ਲਈ ਉਹਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਉਸ ਵਿਅਕਤੀ ਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਇਸ ਚੀਜ਼ ਨੂੰ ਬੇਟੇ ਯਾਦ ਵਿੱਚ ਰੱਖਣਾ ਵੀ ਜਿੰਨੇ ਮਰਜ਼ੀ ਤੁਸੀਂ ਮੰਦਿਰ ਮਸਜਿਦ ਗੁਰਦੁਆਰਿਆਂ ਦੇ ਵਿੱਚ ਚਲੇ ਜਾਓ, ਜੇਕਰ ਤੁਸੀਂ ਆਪਣੇ ਘਰ ਦੇ ਵਿਚਕਾਰ ਆਪਣੇ ਪਰਿਵਾਰ ਦੇ ਵਿਚਕਾਰ ਸਹੀ ਢੰਗ ਦੇ ਨਾਲ ਨਹੀਂ ਰਹਿ ਰਹੇ, ਆਪਣੇ ਘਰਦਿਆਂ ਨੂੰ ਪਰੇਸ਼ਾਨ ਕਰ ਰਹੇ ਹੋ, ਆਪਣੇ ਬਜ਼ੁਰਗਾਂ ਦੀ ਸੇਵਾ ਨਹੀਂ ਕਰ ਰਹੇ, ਤਾਂ ਬੇਟੇ ਉਹ ਚੀਜ਼ ਤੁਹਾਨੂੰ ਵਾਪਿਸ ਪਰਤ ਕੇ ਜ਼ਰੂਰ ਮਿਲੇਗੀ, ਉਹ ਚੀਜ਼ ਤੁਹਾਨੂੰ ਜ਼ਰੂਰ ਵਾਪਿਸ ਮਿਲੇਗੀ। ਚੰਗਾ ਕਰੋਗੇ ਚੰਗਾ ਮਿਲੇਗਾ, ਮਾੜਾ ਕਰੋਗੇ ਮਾੜਾ ਮਿਲੇਗਾ, ਠੀਕ ਹੈ। ਅਤੇ ਹੋ ਸਕੇ ਤਾਂ ਵੱਧ ਤੋਂ ਵੱਧ ਸਮਾਂ ਆਪਣੇ ਪਰਿਵਾਰ ਦੇ ਬਜ਼ੁਰਗਾਂ ਦੇ ਨਾਲ ਬੈਠ ਕੇ ਉਹਨਾਂ ਦੇ ਨਾਲ ਦੁੱਖ ਸੁੱਖ ਕਰਿਆ ਕਰੋ, ਆਪਣੇ ਗ੍ਰੈਂਡ ਪੇਰੈਂਟਸ ਨਾਲ ਬੈਠ ਕੇ ਬੱਚੇ ਤੁਸੀਂ ਵੀ ਉਹਨਾਂ ਦੇ ਦਿਲ ਦੀਆਂ ਜਿਹੜੀਆਂ ਗੱਲਾਂ ਉਹ ਸੁਣ ਕੇ ਉਹਨਾਂ ਦਾ ਮਨ ਹਲਕਾ ਕਰ ਸਕਦੇ, ਉਹਨਾਂ ਦੇ ਤੁਹਾਨੂੰ ਉਹਦੇ 'ਚੋਂ ਬਹੁਤ ਸਾਰੀ ਨੌਲੇਜ ਵੀ ਮਿਲੇਗੀ। ਸਿਰਫ ਉਹਨਾਂ ਨੂੰ ਗੱਲਾਂ ਨਾ ਸਮਝੋ, ਕਿਉਂਕਿ ਬਜ਼ੁਰਗਾਂ ਨੇ ਜਿਹੜੀ ਗੱਲ ਸਮਝਾਈ ਹੁੰਦੀ ਹੈ ਨਾ ਬੇਟਾ ਉਹ ਸਾਰੀ ਜ਼ਿੰਦਗੀ ਸਾਡੇ ਨਾਲ ਰਹਿੰਦੀ ਹੈ, ਅਤੇ ਇਹ ਜਿਹੜੀਆਂ ਗੱਲਾਂ ਇਹ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਸਮਝਾ ਸਕਦੇ। ਜੇ ਸੇਵਾ ਕਰਾਂਗੇ ਤਾਂ ਸੇਵਾ ਮਿਲੇਗੀ, ਜੇ ਅਸੀਂ ਅੱਜ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰਾਂਗੇ ਤਾਂ ਸਾਡੇ ਬੱਚੇ ਵੀ ਸਾਡੇ ਤੋਂ ਬੇਟੇ ਕੀ ਚੀਜ਼ ਸਿੱਖਣਗੇ। ਆਈ ਹੋਪ ਤੁਸੀਂ ਇਸ ਪਾਠ ਤੋਂ ਇਹੀ ਸਿੱਖਿਆ ਹੋਏਗਾ ਕਿ ਆਪਣੇ ਬਜ਼ੁਰਗਾਂ ਨਾਲ ਟਾਈਮ ਸਪੈਂਡ ਕਰਨਾ, ਬਿਤਾਉਣਾ, ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਸਾਂਝੇ ਕਰਨੇ ਅਤੇ ਉਹਨਾਂ ਦੀ ਸੇਵਾ ਕਰਨੀ। ਬੇਟਾ ਇਸ ਪਾਠ ਨੂੰ ਤੁਹਾਨੂੰ ਪ੍ਰਸ਼ਨ ਉੱਤਰ ਸ਼ੋਰਟ ਵੀ ਆ ਸਕਦੇ ਆ, ਲੌਂਗ ਵੀ ਆ ਸਕਦੇ ਆ, ਰਿਲੇਟਿਡ ਪੱਤਰ ਵੀ ਆ ਸਕਦਾ, ਜਿਵੇਂ ਵੀ ਤੁਹਾਨੂੰ ਕਰਵਾਂ ਵੀ ਕੋਈ ਪੱਤਰ ਵੀ ਆ ਸਕਦਾ, ਜਿਵੇਂ ਬਜ਼ੁਰਗਾਂ ਦੀ ਹੋ ਰਹੀ ਬੇਪੱਤੀ ਜਾਂ ਬੇਕਦਰੀ ਦੇ ਬਾਰੇ ਪੱਤਰ ਲਿਖੋ, ਜਾਂ ਕੋਈ ਕੁਸ਼ਚਨ ਆ ਸਕਦਾ ਤੁਸੀਂ ਆਪਣੇ ਬਜ਼ੁਰਗਾਂ ਦੀ ਸੰਭਾਲ ਕਿਵੇਂ ਕਰ ਸਕੋ। ਚੈਪਟਰ ਨਾਲ ਰਿਲੇਟਿਡ ਬੇਟੇ ਇਸ ਚੈਪਟਰ ਤੋਂ ਸ਼ੋਰਟ ਕੁਸ਼ਚਨਸ ਬਹੁਤ ਬਣਦੇ ਆ, ਬਹੁਤ ਸ਼ੋਰਟ ਕੁਸ਼ਚਨ ਹੈ ਜਿਹੜੇ ਤੁਹਾਡੇ ਆ ਸਕਦੇ ਆ। ਚੈਪਟਰ ਨੂੰ ਚੰਗੀ ਤਰ੍ਹਾਂ ਰੀਡ ਕਰਕੇ ਆਪਣੇ ਕੁਸ਼ਚਨ ਅਟੈਂਪਟ ਕਰਨੇ ਦੀ ਕੋਸ਼ਿਸ਼ ਕਰਨਾ ਬੇਟਾ, ਕਿਉਂਕਿ ਅਗਰ ਵਧੀਆ ਤਰੀਕੇ ਨਾਲ ਪੜ੍ਹਿਆ ਹੋਏਗਾ ਬੱਚੇ ਤਾਂ ਹੀ ਤੁਸੀਂ ਇਸਨੂੰ ਚੰਗੇ ਤਰੀਕੇ ਦੇ ਨਾਲ ਕਰ ਸਕੋਗੇ। ਧੰਨਵਾਦ।